ਯਾਰ ਪਰਮਾਤਮਾ ਦਾ ਉਸ ਘਰ ਦਾ ਸ਼ੁਕਰਾਨਾ ਵੀ ਇੱਕ ਨਵੀਂ ਚੇਂਜ ਆਈ ਹੈਗੀ ਆ ਐਂਡ ਨਵੀਂ ਲੀਡਰਸ਼ਿਪ ਉਭਰੀ ਹੈਗੀ ਆ ਔਰ ਚੈਲੰਜਸ ਬਹੁਤ ਆ ਲੇਕਿਨ ਉਹਦੇ 'ਤੇ ਮਿਹਨਤ ਕਰਕੇ ਕੰਮ ਕਰਨ ਦੀ ਜ਼ਰੂਰਤ ਸਰ ਜੋ 4.5 ਸਾਲ 'ਚ ਕੰਮ ਨੇ ਤੁਹਾਨੂੰ ਕੋਈ ਲੱਗਦਾ ਵੀ 4 ਮਹੀਨੇ 'ਚ ਕੰਮ ਪੂਰੇ ਹੋ ਸਕਣਗੇ ਜਿੰਨੇ ਹੋ ਸਕਦੇ ਕਰਨਗੇ ਕਿਉਂਕਿ ਥਰਸਟ ਹੈਗੀ ਆ ਵਿਜ਼ਨ ਹੈਗੀ ਆ ਔਰ ਜਿਹੜੀ ਇੱਛਾ ਸ਼ਕਤੀ ਹੁੰਦੀ ਆ ਨਾ ਜਦੋਂ ਇੱਛਾ ਸ਼ਕਤੀ ਪਰਮਾਤਮਾ ਦੇ ਘਰ 'ਚ ਖੜ੍ਹੇ ਹਾਂ ਅਤੇ ਮੈਨੂੰ ਲੱਗਦਾ ਵੀ ਉਸ ਦੀ ਓਟ ਆਸਰਾ ਲੈ ਕੇ ਅਤੇ ਮੈਨੂੰ ਲੱਗਦਾ ਵੀ ਪਰਮਾਤਮਾ ਚੰਗੇ ਕੰਮ ਸਾਡੇ ਕੋਲ ਕਰਦਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਿਆਨ ਆ ਰਿਹਾ ਵੀ ਅਗਰ ਸਿੱਧੂ ਸਾਹਿਬ ਦੇ ਮੁਕਾਬਲੇ ਮੌਜੂਦ ਕੈਂਡੀਡੇਟ ਜਾਣਗੇ ਕੀ ਲੱਗਦਾ ਪਾਰਟੀ ਨਵੀਂ ਖੜੀ ਕਰਨਗੇ ਕੋਈ ਨਹੀਂ ਜੋ ਤਾਂ ਉਹਨਾਂ ਦਾ ਆਪਣੀ ਸਰ ਜੋ ਇੱਕ ਇੱਥੇ ਬੇਅਦ ਹੋਈ ਸੀ ਬੀਤੇ ਦਿਨ ਇੱਥੇ ਬੇਅਦ ਵੀ ਹੋਈ ਸੀ ਅਤੇ ਉਸ ਬੇਅਦ ਬਾਰੇ ਜੋ ਕਿ ਕਿਸ ਤਰ੍ਹਾਂ ਦਾ ਚੀਜ਼ ਕਰਨੀ ਚਾਹੀਦੀ ਹੈ ਪ੍ਰਬੰਧਕ ਕਮੇਟੀ ਨੂੰ ਇੱਥੇ ਬੇਅਦ ਵੀ ਹੋਈ ਹਾਂਜੀ ਸਰ ਇੱਕ ਵਿਅਕਤੀ ਵੱਲੋਂ ਇੱਕ ਬੀ ਡੀ ਜੋ ਕਿ ਅੰਦਰ ਜਾ ਕੇ ਗ੍ਰਾਂਤੀ ਸਿੰਘਾਂ ਦੇ ਕੋਲ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ ਬੜੀ ਮਾੜੀ ਗੱਲ ਹੈ ਦੇਖੋ ਸਾਨੂੰ ਅਸੀਂ ਜੇ ਬਹੁਤ ਇੱਦਾਂ ਦੀਆਂ ਮਾਨਸਿਕਤਾ ਤੋਂ ਗੁਜ਼ਰਾਂਗੇ ਤਾਂ ਫਿਰ ਇਹ ਗੱਲਾਂ ਚੰਗੀਆਂ ਨਹੀਂ ਸਾਡੇ ਸਮਾਜ ਲਈ ਚੰਗੀਆਂ ਨਹੀਂ ਧਾਰਮਿਕ ਸਥਾਨਾਂ ਲਈ ਚੰਗੀਆਂ ਨਹੀਂ ਹੈ ਇਨਸਾਨੀ ਫਿਤਰਤ ਤਾਂ ਕਿਸੇ ਹੋਰ ਕੰਮ ਲਈ ਮਿਲੀ ਆ ਅਸੀਂ ਗਲਤ ਪਾਸੇ ਨੂੰ ਕਈ ਵਾਰੀ ਵਰਤਣ ਲੱਗ ਪਏ